ਹੱਡੀਆਂ ਚੋਂ ਕੜਕ ਕੜਕ ਦੀ ਆਵਾਜ਼ ਆਉਂਦੀ ਹੈ ਜਿਹੜੀ ਆਵਾਜ਼ ਆਉਣ ਦੇ ਦੋ ਕਾਰਨ ਹੁੰਦੇ ਨੇ, ਇੱਕ ਤਾਂ ਕੈਲਸ਼ੀਅਮ ਦੀ ਕਮੀ, ਦੂਸਰਾ ਹੱਡੀਆਂ ਦੇ ਵਿੱਚ ਗੈਸ ਭਰੀ ਹੁੰਦੀ ਹੈ ਵਾਤ ਰੋਗ ਦੇ ਕਰਕੇ। ਓਕੇ। ਜੇਕਰ ਤੁਹਾਨੂੰ ਵਾਤ ਰੋਗ ਆ, ਰਾਤ ਨੂੰ ਤੁਹਾਡੇ ਮੂੰਹ ਚੋਂ ਵੀ ਪਾਣੀ ਆਉਂਦਾ ਆ, ਉਹਨਾਂ ਨੂੰ ਇਦਾਂ ਲੱਗਦਾ ਜੇ ਸਵੈਲਿੰਗ ਹੋਈ ਆ, ਸਾਰਾ ਸਰੀਰ ਸੁੱਜਿਆ ਆ, ਉਹਨਾਂ ਦਾ ਵਾਤ ਰੋਗ ਵਧਿਆ ਹੁੰਦਾ ਆ। ਹੱਡੀਆਂ ਦੀ ਕੜਕ ਕੜਕ ਠੀਕ ਕਰਨ ਦੇ ਵਾਸਤੇ ਇੱਕ ਦਵਾਈ ਆਉਂਦੀ ਮਹਾਰਸਨਾਦੀ ਕਾੜਾ। ਮਹਾਰਸਨਾਦੀ ਕਾੜਾ 2 ਚਮਚ ਸਵੇਰੇ 2 ਚਮਚ ਸ਼ਾਮ ਨੂੰ ਜੇ ਤੁਸੀਂ ਲੈਂਦੇ ਹੋ, ਨਾਲ ਤੁਸੀਂ ਆਪਣੀ ਵਾਏ ਵਾਲੀਆਂ ਚੀਜ਼ਾਂ ਜਿਵੇਂ ਬਰੋਕਲੀ ਹੋ ਗਈ, ਕੜੀ ਹੋ ਗਈ, ਹਰੇ ਮਟਰ ਹੋ ਗਏ, ਚਿੱਟੇ ਛੋਲਿਆਂ ਦੀ ਸਬਜ਼ੀ ਹੋ ਗਈ, ਫ੍ਰਿਜ ਦਾ ਰੱਖਿਆ ਹੋਇਆ ਫੂਡ ਹੋ ਗਿਆ, ਇਹ ਵਾਤ ਰੋਗ ਵਾਲੇ ਭੈਣਾਂ ਭਰਾਵਾਂ ਨੂੰ ਬੰਦ ਕਰ ਦੇਣਾ ਚਾਹੀਦਾ।